सियासत व्यापार खेडां ते फिल्म जगत दे नाल देश दुनिया की हर वड्डी खबर दे लई हुणे डाउनलोड करो देश दी नंबर वन न्यूज़ ऐप दैनिक सवेरा टाइम्स। सत श्री अकाल, मैं रचना। दैनिक सवेरा टीवी देख रहे देश विदेश दे सारे दर्शकों का बहुत बहुत स्वागत। नजर पाउने आ इस बुलेटिन दीआं मुख खबरां ते। पंजाब सरकार वल्लों बनाई गई टास्क फोर्स ने अपनी रिपोर्ट मुख्यमंत्री कैप्टन अमरिंदर सिंह नूं सौंपी। नवांशहर दे बला चौर च 2 करोना दे नवे मामले आए सामने। श्री हजूर साहब तो वापस परते 108 श्रद्धालुओं नूं कीता गया क्वारंटीन। ते हुण खबरां विस्थार नाल। कोरोना वायरस नूं लैके पंजाब सरकार वल्लों बनाई गई टास्क फोर्स ने अपनी रिपोर्ट मुख्यमंत्री कैप्टन अमरिंदर सिंह नूं सौंप दित्ती है। इस रिपोर्ट च कंटेनमेंट दे बाहरी इलाकियां च इंडस्ट्री नूं खोलण दी सिफारिश कीती गई है, जिस विच सीमेंट सरिया ते हार्डवेयर दीआं दुकानां नूं खोलण दी सिफारिश कीती गई। इस तों इलावा कंटेनमेंट जोन अधीन आउण वालीआं चीज़ां नूं लोकां दे घरां तक पहुंचाउण दी वी सिफारिश कीती गई। कोरोना नूं लै के पंजाब सरकार वल्लों बनाई हुई टास्क फोर्स ने अज सीएम कैप्टन नूं अपनी रिपोर्ट सौंपी है। इस रिपोर्ट दे विच लोकां नूं राहत देण समेत कई सिफारिशां कीतीआं गईआं। इस रिपोर्ट दे विच टास्क फोर्स ने सिफारिश कीती है, जेकर मौजूदा हालातां अनुसार सरकार दे वल्लों इस लॉकडाउन दा समां होर वधा दित्ता जांदा है तां इस दौरान जिहड़े थां अजे हॉटस्पॉट नहीं बने उहनां थावां ते इंडस्ट्रीज नूं खोल देना चाहिदा है। इस सिफारिश दे विच खास तौर ते इस गल दा जिक्र कीता गया कि जिवें पहलां हदायत कीती गई सी कि जेकर इह महामारी फैलदी है तां उस इंडस्ट्री दे मालक खिलाफ परचा कीता जावेगा, पर हुण टास्क फोर्स दी सिफारिश दे विच इस दा जिक्र करदे होए इह सिफारिश कीती गई है कि अजिहे हालातां दे विच सीधे तौर ते मालिक ते परचा ना कीता जावे, कि निर्माण कार्ज भी चालू कर देने चाहिदे ने, जदके भारत सरकार दीआं गाइडलाइंस अनुसार दुकानां भी खोलणियां चाहिदियां ने। इस रिपोर्ट दे विच कंटेनमेंट जोन दा भी जिक्र कीता गया, जिस तहत बनिया बनाया खाना अते होर कंटेनमेंट जोन दे अधीन आउण वालीआं चीज़ां लोकां नूं घरां तक पहुंचाउण दी सिफारिश कीती गई है। स्पष्ट कर दिए कि मौजूदा बने हुए हालातों नूं देखदे हुए जेकर सरकार दे वल्लों लॉकडाउन दा समां वधा दित्ता जांदा है तां अजिहे विच कई जरूरी खेतरां दे विच किस तरीके नाल काम चालू कीता जा सकदा है उसे नूं ही ध्यान दे विच रखदे हुए पंजाब सरकार दी इस 20 मैंबरी टास्क फोर्स ने एक रिपोर्ट तैयार कीती है, जिस विच लिखियां होईयां इह सिफारिशां अज सीएम कैप्टन नूं सौंपियां ने। ब्यूरो रिपोर्ट, दैनिक सवेरा टीवी। पंजाब च कोरोना दे मामलियां दी रफ्तार लगातार वधदी जा रही है। नवांशहर दे बला चौर च 2 करोना दे नवे मामले सामने आए ने। दस्या जा रहा है कि ए लोक पिंड बूथगढ़ दे रहन वाले ने। इस दे नाल ही जिला नवांशहर च कोरोना दे मरीजा दी गिणती 22 हो गई है। तुहानू दस दईए कि पिंड बूथगढ़ दे इक व्यक्ति दी रिपोर्ट पॉजिटिव आन तो बाद 50 लोकां दे ब्लड सैंपल लए गए सी, जिन्हां विचों 48 लोकां दी रिपोर्ट नैगेटिव है, जबकि 2 लोक पॉजिटिव ने। जिला नवां शहर दे बला चौर तो आ रही है, जिथे की 2 लोग कोरोना पॉजिटिव पाए गए ने। इन्हां विच एक औरत अते एक व्यक्ति है। दस्या जा रहा है कि ये दोवें मरीज ही पिंड बुथगढ़ दे रहण वाले ने। इन्हां दोहां नूं नवां शहर दे सिविल हस्पताल च आइसोलेट कर दिता गया है। इस दे नाल ही जिला नवां शहर च 3 व्यक्तियां दी रिपोर्ट पॉजिटिव आउण तों बाद कुल मरीजां दा आंकड़ा 22 हो चुका है। जिस बारे नवां शहर दे सिविल सर्जन डॉक्टर रजिंदर कुमार भाटिया ने दस्या, उन्हां कहा कि 25 अप्रैल नूं पिंड बुथगढ़ दे एक व्यक्ति जतिंदर कुमार दी रिपोर्ट पॉजिटिव आउण तों बाद उन्हां दे परिवारक मैंबर अते उस दे संपर्क च आए 50 लोकां नूं हस्पताल ले जा के ब्लड सैंपल ले गए सन, जिन्हां दी रिपोर्ट अज आ गई है, जिन्हां विचों 48 मरीजां दी रिपोर्ट नेगेटिव है, जबकि 2 लोकां दी रिपोर्ट पॉजिटिव आई है। सवेरा टाइम्स लई जिला नवां शहर तों नरिंदर रत्तू दी रिपोर्ट। श्री हजूर साहब तो 108 यात्री वापस परते ने, जिन्हां विचों 42 श्रद्धालु गुरदासपुर दे ने ते बाकी पंजाब दे होर जिलियां दे दसे जा रहे ने। इन्हां सारिआं नूं धारीवाल दे सुचेतगढ़ राधा स्वामी सत्संग घर च 14 दिनां लई क्वारंटीन कर दिता गया है। लॉकडाउन दौरान श्री हजूर साहब च फसे 108 यात्री पंजाब वापस परते ने, जिन्हां विचों 42 श्रद्धालु गुरदासपुर दे ने ते बाकी पंजाब दे बाकी जिलियां दे दसे जा रहे ने। इन्हां सारिआं नूं धारीवाल दे सुचेतगढ़ राधा स्वामी सत्संग घर च 14 दिनां लई क्वारंटाइन कीता गया है, जिथे उन्हां दी कोरोना जांच कीती जाएगी ते फिर अग्गे भेज दिता जाएगा। 108 श्रद्धालु आए है जी, ते इत्थे इन्हां दा प्रबंध कीता सारा जी। अगला हुक्म जो प्रशासन दा होगा ओह असीं कारवाई करांगे। ये राधा स्वामी सत्संग घर आ जी, धारीवाल। सेहत टीमां कर रही हैं जी, मुआयना कर रही हैं। आ गए
ਅਸੀਂ 15 ਤਰੀਕ ਤੇ ਗਏ ਆ ਤੇ ਯਾਨੀ ਕਿ ਸਵਾ ਕੁ ਮਹੀਨਾ ਅਸੀਂ ਉੱਥੇ ਰਹੇ ਹਾਂ ਤੇ ਅੱਜ ਸਾਨੂੰ ਮੱਲਿਆਂ ਦਾ ਗਿਆ ਵਾ ਇੱਥੇ ਫ੍ਰੀ ਬੱਸਾਂ ਆਈਆਂ ਵਾ ਬਿਲਕੁਲ ਅਸੀਂ ਫ੍ਰੀ ਆਏ ਹਾਂ ਕੋਈ ਪਰੇਸ਼ਾਨੀ ਨਹੀਂ ਹੋਈ ਕੁਛ ਨਹੀਂ ਹੋਇਆ ਪਰ ਅਸੀਂ ਬਸ ਇਹੀ ਕਿ ਸਾਡੇ ਬੱਚੇ ਪਰੇਸ਼ਾਨ ਆ ਖੁਦ ਪਰੇਸ਼ਾਨ ਆ ਸਾਡੇ ਉੱਤੇ 2 ਵਾਰੀ ਟੈਸਟ ਹੋਏ ਬਿਲਕੁਲ ਠੀਕ ਠਾਕ ਆਏ ਹਾਂ ਅਤੇ ਹੁਣ ਵੀ ਆਪਾਂ ਇਹੀ ਚਾਹੁੰਦੇ ਹਾਂ ਕਿ ਆਪਾਂ ਟੈਸਟ ਸਾਡੇ ਇੱਥੇ ਲੈ ਜਾਣ ਪਰ ਉਸ ਤੋਂ ਬਾਅਦ ਸਾਨੂੰ ਸਾਡੇ ਘਰ ਭੇਜਿਆ ਜਾਏ ਜਲਦੀ ਤੋਂ ਜਲਦੀ ਪਿਛਲੇ ਮਹੀਨੇ ਦੀ 15 ਤਰੀਕ ਨੂੰ ਗਏ ਸੀ ਕੋਈ ਮੁਸ਼ਕਿਲ ਨਹੀਂ ਆਈ ਜਦੋਂ ਹਾਂਜੀ ਖੁਸ਼ ਹਾਂ ਜੀ ਬਸ ਨੂੰ ਅਸੀਂ ਕਿ ਅਸੀਂ ਬਿਲਕੁਲ ਠੀਕ ਠਾਕ ਹਾਂ ਸਾਨੂੰ ਵਾਪਸ ਭੇਜਿਆ ਜਾਏ ਸਵੇਰਾ ਟਾਈਮਸ ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ ਹੁਸ਼ਿਆਰਪੁਰ ਦੇ ਪਿੰਡ ਮੋਰਾਵਾਲੀ ਦਾ ਇੱਕ ਹੋਰ ਵਿਅਕਤੀ ਕਰੋਨਾ ਦੀ ਚਪੇਟ ਚ ਆ ਗਿਆ ਇਸ ਦਾ ਨਾਮ ਜੀਵਨ ਸਿੰਘ ਇਹਨਾਂ ਦੀ ਉਮਰ 48 ਸਾਲ ਹੈ ਜੋ ਕਿ 38 ਦਿਨ ਤੋਂ ਸ਼੍ਰੀ ਨੰਦੇੜ ਸਾਹਿਬ ਵਿਖੇ ਰਹਿ ਰਹੇ ਸੀ ਤੇ ਹੁਣ ਜਦੋਂ ਵਾਪਸ ਪਰਤੇ ਤੇ ਉਹਨਾਂ ਵਿੱਚੋਂ 25 ਦੀ ਜਾਂਚ ਕੀਤੀ ਗਈ ਤੇ ਇੱਕ ਵਿਅਕਤੀ ਪੋਜ਼ਿਟਿਵ ਪਾਇਆ ਗਿਆ ਹੁਸ਼ਿਆਰਪੁਰ ਚ ਕੋਰੋਨਾ ਵਾਇਰਸ ਨੇ ਇੱਕ ਵਾਰ ਫਿਰ ਤੋਂ ਦਸਤਕ ਦੇ ਦਿੱਤੀ ਹੈ ਦੱਸਿਆ ਜਾ ਰਿਹਾ ਹੈ ਕਿ ਪਿੰਡ ਮੋਰਾਵਾਲੀ ਦੇ ਰਹਿਣ ਵਾਲੇ ਜੀਵਨ ਸਿੰਘ ਦੀ ਕੋਰੋਨਾ ਰਿਪੋਰਟ ਪੋਜ਼ਿਟਿਵ ਆਈ ਹੈ ਤੁਹਾਨੂੰ ਦੱਸ ਦਈਏ ਕਿ ਜੀਵਨ ਸਿੰਘ ਪੇਸ਼ੇ ਤੋਂ ਡਰਾਈਵਰ ਹੈ ਤੇ ਉਹ ਕੁਝ ਦਿਨ ਪਹਿਲਾਂ ਹੀ ਸ਼੍ਰੀ ਹਜ਼ੂਰ ਸਾਹਿਬ ਤੋਂ ਆਪਣੇ ਪਿੰਡ ਵਾਪਸ ਪਰਤੇ ਸਨ ਇਸ ਤੋਂ ਇਲਾਵਾ ਸ਼੍ਰੀ ਹਜ਼ੂਰ ਸਾਹਿਬ ਤੋਂ ਵਾਪਸ ਪਰਤੇ 25 ਲੋਕਾਂ ਦੇ ਟੈਸਟ ਲਏ ਗਏ ਸਨ ਜਿਨ੍ਹਾਂ ਦੀ ਰਿਪੋਰਟ ਆਉਣ ਤੋਂ ਬਾਅਦ 24 ਲੋਕਾਂ ਦੇ ਟੈਸਟ ਨੈਗੇਟਿਵ ਆਏ ਨੇ ਜਦਕਿ ਇੱਕ ਰਿਪੋਰਟ ਪੋਜ਼ਿਟਿਵ ਆਈ ਹੈ ਸਵੇਰਾ ਟਾਈਮਸ ਲਈ ਹੁਸ਼ਿਆਰਪੁਰ ਤੋਂ ਅੰਕੁਸ਼ ਗੋਇਲ ਦੀ ਰਿਪੋਰਟ ਕੋਰੋਨਾ ਵਾਇਰਸ ਦੀ ਵਜ੍ਹਾ ਨਾਲ ਵਿਦੇਸ਼ਾਂ 'ਚ ਫਸੇ ਲੋਕਾਂ ਲਈ ਜ਼ਿਲ੍ਹਾ ਮੈਜਿਸਟ੍ਰੇਟ ਬਰਨਾਲਾ ਨੇ ਸੰਬੰਧਿਤ ਨਾਗਰਿਕਾਂ ਅਤੇ ਉਹਨਾਂ ਦੀ ਡਿਟੇਲ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਕੰਟਰੋਲ ਰੂਮ ਨੂੰ ਨੰਬਰ ਜਾਰੀ ਕੀਤੇ ਨੇ ਬਰਨਾਲਾ ਦੇ ਨਾਗਰਿਕ ਵਿਦੇਸ਼ਾਂ 'ਚ ਰਹਿ ਰਹੇ ਆਪਣੇ ਪਰਿਵਾਰ ਦੀ ਸਾਰੀ ਜਾਣਕਾਰੀ ਦਰਜ ਕਰਵਾ ਸਕਦੇ ਨੇ ਤਾਂ ਕਿ ਸਹੀ ਜਾਣਕਾਰੀ ਪੰਜਾਬ ਸਰਕਾਰ ਤੱਕ ਪਹੁੰਚਾਈ ਜਾ ਸਕੇ ਤਾਂ ਕਿ ਉਹਨਾਂ ਨੂੰ ਜਲਦ ਤੋਂ ਜਲਦ ਆਪਣੇ ਘਰ ਬੁਲਾਇਆ ਜਾਵੇ ਕੋਰੋਨਾ ਵਾਇਰਸ ਦੀ ਵਜ੍ਹਾ ਨਾਲ ਵਿਦੇਸ਼ਾਂ 'ਚ ਫਸੇ ਲੋਕਾਂ ਲਈ ਜ਼ਿਲ੍ਹਾ ਮੈਜਿਸਟ੍ਰੇਟ ਬਰਨਾਲਾ ਨੇ ਸੰਬੰਧਿਤ ਨਾਗਰਿਕ ਅਤੇ ਉਹਨਾਂ ਦੀ ਡਿਟੇਲ ਜਾਣਕਾਰੀ ਪ੍ਰਾਪਤ ਕਰਨ ਲਈ ਕੰਟਰੋਲ ਰੂਮ ਨੰਬਰ ਜਾਰੀ ਕੀਤਾ ਹੈ ਇਸ ਵਟਸਐਪ ਨੰਬਰ ਅਤੇ ਮੇਲ ਜਾਂ ਫਿਰ ਆਪਣੀ ਜਾਣਕਾਰੀ ਗੂਗਲ ਫਾਰਮ ਤੇ ਵੀ ਅਪਲੋਡ ਕਰ ਸਕਦੇ ਨੇ ਬਰਨਾਲਾ ਦੇ ਅਧਿਕਾਰੀ ਵਿਦੇਸ਼ਾਂ 'ਚ ਰਹਿ ਰਹੇ ਆਪਣੇ ਪਰਿਵਾਰਾਂ ਦੀ ਸਾਰੀ ਜਾਣਕਾਰੀ ਦਰਜ ਕਰਵਾ ਸਕਦੇ ਨੇ ਤਾਂ ਜੋ ਸਹੀ ਜਾਣਕਾਰੀ ਪੰਜਾਬ ਸਰਕਾਰ ਤੱਕ ਪਹੁੰਚਾਈ ਜਾਵੇ ਅਤੇ ਉਹਨਾਂ ਨੂੰ ਜਲਦ ਤੋਂ ਜਲਦ ਘਰ ਬੁਲਾਇਆ ਜਾਵੇ ਪੰਜਾਬ ਸਰਕਾਰ ਦਾ ਇੱਕ ਬਹੁਤ ਅੱਛਾ ਉਪਰਾਲਾ ਹੈ ਕਿ ਉਹ ਜਿਹੜੇ ਬਾਹਰ ਗਏ ਫਸੇ ਹੋਏ ਆ ਬੱਚੇ ਕੋਈ ਸਟੱਡੀ ਬੇਸ 'ਤੇ ਗਿਆ ਹੋਇਆ ਅਤੇ ਉਹਨਾਂ ਨੂੰ ਬੁਲਾਉਣ ਲਈ ਪੰਜਾਬ ਸਰਕਾਰ ਨੇ ਇੱਕ ਆਪਾਂ ਨੂੰ ਡਾਇਰੈਕਸ਼ਨਸ ਦਿੱਤੀਆਂ ਨੇ ਕਿ ਤੁਸੀਂ ਇੱਕ ਪਰਫਾਰਮਾ ਦੇ ਵਿੱਚ ਉਹਨਾਂ ਦੀ ਇਨਫੋਰਮੇਸ਼ਨ ਕਲੈਕਟ ਕਰਕੇ ਸਰਕਾਰ ਨੂੰ ਭੇਜਣੀ ਆ ਅਤੇ ਉਹਦੇ ਲਈ ਅਸੀਂ ਇੱਕ ਲਿੰਕ ਕ੍ਰੀਏਟ ਕਰਤਾ ਉਹ ਲਿੰਕ 'ਤੇ ਉੱਤੇ ਕੋਈ ਵੀ ਮਤਲਬ ਬੈਠਾ ਕਿਤੇ ਵੀ ਬੈਠਾ ਅਪਲਾਈ ਕਰ ਸਕਦਾ ਕਿ ਮੈਂ ਫਲਾਣੀ ਕੰਟਰੀ 'ਚ ਹਾਂ ਉਹਦਾ ਪ੍ਰੋਪਰ ਇੱਕ ਪਰਫਾਰਮ ਹੈ ਉਹਦੇ ਵਿੱਚ ਉਹਦਾ ਐਡਰੈਸ ਨਾਮ ਪਾਸਪੋਰਟ ਨੰਬਰ ਇੱਥੇ ਕੀ ਐਡਰੈਸ ਆ ਬਰਨਾਲਾ ਜ਼ਿਲ੍ਹੇ ਦੇ ਵਿੱਚ ਅਤੇ ਮਤਲਬ ਉਹ ਕੰਪਲੀਟ ਪਰਫਾਰਮਾ ਭਰਨ ਤੋਂ ਬਾਅਦ ਲਿੰਕ ਜਿਹੜਾ ਹੈਗਾ ਉਹ 'ਤੇ ਅਪਲੋਡ ਹੋ ਜਾਂਦਾ ਅਤੇ ਉਹ ਤੋਂ ਬਾਅਦ ਉਹ ਸਾਡੇ ਕੋਲ ਇੱਥੇ ਸ਼ੋਅ ਹੋਣ ਲੱਗ ਜਾਂਦਾ ਅਤੇ ਹੁਣ ਤੱਕ ਸਾਡੇ ਕੋਲ ਤਕਰੀਬਨ 42 ਐਂਟਰੀਜ਼ ਆ ਜਿਹੜੀਆਂ ਲਿੰਕ ਦੇ ਥਰੂ ਆ ਚੁੱਕੀਆਂ ਨੇ ਜਿਨ੍ਹਾਂ ਨੂੰ ਕਿ ਅਸੀਂ ਕਲੱਬ ਕਰਕੇ ਸਾਰੀਆਂ ਆਪਣੇ ਪੰਜਾਬ ਸਰਕਾਰ ਨੂੰ ਭੇਜ ਦਾਂਗੇ ਹਾਂਜੀ ਕੰਟਰੋਲ ਰੂਮ ਦੇ ਵਿੱਚ ਇੱਕ ਤਾਂ ਲਿੰਕ ਕ੍ਰੀਏਟ ਕੀਤਾ ਹੋਇਆ ਲਿੰਕ ਦੇ ਨਾਲ ਨਾਲ ਸਾਡਾ ਕੰਟਰੋਲ ਰੂਮ ਦਾ ਨੰਬਰ ਹੈਗਾ 230032 ਇਹਦੇ 'ਤੇ ਵੀ ਕਾਲਜ਼ ਆ ਰਹੀਆਂ ਨੇ ਅਤੇ ਇੱਕ ਆਪਾਂ ਵਟਸਐਪ ਨੰਬਰ ਦਿੱਤਾ ਹੋਇਆ 9915234032 ਅਤੇ ਉਹਦੇ 'ਤੇ ਵੀ ਕਾਲਜ਼ ਜਾਂ ਵਟਸਐਪ ਕਰ ਸਕਦਾ ਬੰਦਾ ਔਨਲਾਈਨ ਤਾਂ ਲਿੰਕ ਹੀ ਹੈ ਜੀ ਉਹਦੇ ਥਰੂ ਕਰ ਸਕਦੇ ਨੇ ਆਪਾਂ ਨਹੀਂ ਦੇਖੋ ਜੀ ਕੰਟਰੋਲ ਰੂਮ 'ਤੇ ਅਜੇ ਤੱਕ ਸਾਡੇ ਕੋਲ ਕੋਈ ਐਵੇਂ ਦੀ ਕਾਲ ਨਹੀਂ ਆਈ ਹੈ ਕਿ ਉਹ ਇੱਥੇ ਫਸਿਆ ਹੋਇਆ ਅਤੇ ਬਾਹਰ ਜਾਣਾ ਚਾਹੁੰਦਾ ਹੈ ਪਰ ਜੇ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ ਤਾਂ ਅਸੀਂ ਸਰਕਾਰ ਦੇ ਧਿਆਨ 'ਚ ਲਿਆਵਾਂਗੇ ਅਤੇ ਅਕੋਰਡਿੰਗਲੀ ਕੋਈ ਪੋਲਿਸੀ ਜ਼ਰੂਰ ਕਰਾਂਗੇ ਬਾਹਰ ਮੇਰੇ ਮੰਮੀ ਡੈਡੀ ਗਏ ਸੀਗੇ 14-2 ਨੂੰ ਗਏ ਸੀ ਅਤੇ ਹੁਣ ਉਹਨਾਂ ਦੀ ਫਲਾਈਟ ਸੀਗੀ 4 ਮਹੀਨੇ 'ਚ ਲੋਕਡਾਊਨ ਕਰਕੇ ਬਸ ਉਹ ਹੁਣ ਉੱਥੇ ਫਸੇ ਬੈਠੇ ਆ ਨਹੀਂ ਸਕਦੇ ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਸਾਨੂੰ ਵੀ ਕਰਨਾ ਪੈ ਰਿਹਾ ਇੱਕ ਪੇਸ਼ੈਂਟ ਨੇ ਗੇ ਸ਼ੂਗਰ ਦੇ ਪੇਸ਼ੈਂਟ ਆ ਬੀ ਪੀ ਦੇ ਪੇਸ਼ੈਂਟ ਆ ਮੰਮੀ ਵੀ ਡੈਡੀ ਵੀ ਹੁਣ ਉਹਨਾਂ ਨੂੰ ਜਿਹੜੀ ਇੱਥੇ ਮੈਡੀਸਨ ਚੱਲਦੀ ਸੀ ਨਾ ਤਾਂ ਉੱਥੇ ਮਿਲ ਰਹੀ ਹੈਗੀ ਨਾ ਡਾਕਟਰ ਚੈੱਕਅਪ ਕਰਦੇ ਨੇਗੇ ਇਸ ਲਈ ਉਹ ਬਹੁਤ ਪਰੇਸ਼ਾਨ ਆ ਸੀ ਸੁਬਹ ਹੀ ਸਾਡੀ ਗੱਲ ਹੋਈ ਸੀਗੀ ਅਤੇ ਦਵਾਈ ਦਾ ਕੋਈ ਇੰਤਜ਼ਾਮ ਹੋਇਆ ਨਹੀਂ ਅਤੇ ਹੁਣ ਬਸ ਸਾਨੂੰ ਆਏ ਹਾਂ ਵੀ ਜਲਦੀ ਤੋਂ ਜਲਦੀ ਉਹ ਇੱਥੇ ਆ ਜਾਣ ਸਾਡੀ ਸਰਕਾਰ ਨੂੰ ਵੀ ਇਹੀ ਬੇਨਤੀ ਆ ਕਿ ਜਿੰਨੇ ਵੀ ਪੰਜਾਬੀ ਬਾਹਰ ਫਸੇ ਹੋਏ ਹੈਗੇ ਉਹਨਾਂ ਦੀ ਸਹਾਇਤਾ ਕੀਤੀ ਹੈ ਹਾਂਜੀ ਸੁਬਹ ਮੈਂ ਗੱਲ ਹੋਈ ਸੀ ਉਹਨਾਂ ਨਾਲ ਅਤੇ ਉਹਨਾਂ ਨੇ ਪੂਰਾ ਬਾਇਓਡਾਟਾ ਐਡਰੈਸ ਲਿਆ ਸਾਰਾ ਕੁਝ ਅਤੇ ਉਹਨਾਂ ਨੇ ਕਿਹਾ ਵੀ ਅਸੀਂ ਕੋਈ ਗੱਲ ਨਹੀਂ ਕੋਸ਼ਿਸ਼ ਕਰਦੇ ਹਾਂ ਅਤੇ ਸਾਨੂੰ ਤੁਸੀਂ ਆਪਣਾ ਜੋ ਵੀ ਐਡਰੈਸ ਹੈ ਘਰ ਦਾ ਸਾਰਾ ਪਾਸਪੋਰਟ ਨੰਬਰ ਕੈਨੇਡਾ ਦਾ ਐਡਰੈਸ ਵੀ ਉਹ ਸੈਂਡ ਕਰ ਦਿਉ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵਾਪਸ ਲਿਆਉਣ ਦੀ
ਤੁਹਾਨੂੰ ਦੱਸ ਦਈਏ ਕਿ ਬਰਨਾਲਾ 'ਚ ਬਹੁਤ ਸਾਰੇ NRI ਨੇ ਜੋ ਕਿ ਵਿਦੇਸ਼ ਪਰਤਣਾ ਚਾਹੁੰਦੇ ਨੇ। ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪਰਿਵਾਰ ਵਿਦੇਸ਼ਾਂ 'ਚ ਰਹਿ ਰਹੇ ਨੇ ਤੇ ਇਹਨਾਂ ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਕੋਈ ਪ੍ਰਬੰਧ ਕੀਤਾ ਜਾਵੇ ਤਾਂ ਜੋ ਆਪਣੇ ਪਰਿਵਾਰ 'ਚ ਵਾਪਸ ਜਾ ਸਕਣ। ਹਾਂਜੀ, ਮੇਰੀ ਬੇਟੀ ਆਸਟ੍ਰੇਲੀਆ ਸਿਡਨੀ ਵਿੱਚ ਰਹਿ ਰਹੀ ਹੈ, ਮੇਰਾ ਜਮਾਈ ਉੱਥੇ ਰਹਿੰਦਾ ਇਕੱਲਾ, ਅਤੇ ਮੇਰੀ ਬੇਟੀ ਮੇਰਾ ਪਤਾ ਲੈਣ ਵਾਸਤੇ ਆਈ ਸੀ। ਮੇਰਾ ਐਕਸੀਡੈਂਟ ਹੋ ਗਿਆ ਸੀ, ਮੇਰੇ ਗੋਡੇ ਦਾ ਲਿਗਾਮੈਂਟ ਟੁੱਟਿਆ ਹੋਇਆ, ਬਾਸ਼ਲ ਮੇਰੀ ਕਰੈਕ ਹੋਈ ਵੀ ਹੈ, ਇਸ ਕਰਕੇ ਜੀ ਮੇਰੀ ਸਾਂਭ ਸੰਭਾਈ ਕਰਨ ਵਾਲਾ ਕੋਈ ਨਹੀਂ ਸੀ, ਮੈਂ ਮਿੱਟੋ ਹਾਂ। ਅਤੇ ਮੇਰੀ ਬੇਟੀ ਪ੍ਰੈਗਨੈਂਟ ਹੈ ਅਤੇ ਉਹ ਇੱਥੇ ਲੋਕਡਾਊਨ 'ਚ ਫਸ ਗਈ, ਮੇਰਾ ਦੋਹਤਾ ਜੀ ਨਹੀਂ ਲਾ ਰਿਹਾ, ਦੋਹਤਾ ਮੇਰਾ 2.5 ਸਾਲ ਦਾ ਜੀ। ਅਤੇ ਕਿਰਪਾ ਕਰਕੇ ਮੈਂ ਸਰਕਾਰ ਤੋਂ ਇਹ ਮੰਗ ਕਰਦੀ ਹਾਂ ਵੀ ਮੇਰੇ ਬੱਚਿਆਂ ਨੂੰ ਛੇਤੀ ਤੋਂ ਛੇਤੀ ਜੀ ਉਹਨਾਂ ਦੇ ਪਰਿਵਾਰ ਨਾਲ ਮਿਲਿਆ ਜਾਵੇ ਤਾਂ ਕਿ ਉਹਨਾਂ ਦਾ ਟ੍ਰੀਟਮੈਂਟ ਵਧੀਆ ਹੋ ਸਕੇ, ਕਿਉਂਕਿ ਇੱਥੇ ਇਹਦਾ ਕੋਈ ਵੀ ਟ੍ਰੀਟਮੈਂਟ ਸਹੀ ਢੰਗ ਨਾਲ ਉੱਧਰਲੇ ਢੰਗ ਨਾਲ ਹੋ ਨਹੀਂ ਰਿਹਾ ਹੈਗਾ, ਤਾਂ ਮੇਰੀ ਬੇਟੀ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੀ। ਹਾਂਜੀ, ਲੋਕਡਾਊਨ ਦਾ ਕੋਈ ਪਤਾ ਨਹੀਂ ਜੀ ਕਦੋਂ ਤੱਕ ਚੱਲੂਗਾ ਅਤੇ ਵੀ ਕਦੋਂ ਤੱਕ ਇਹਦਾ ਸੁਧਾਰ ਆਊਗਾ। ਇਸ ਕਰਕੇ ਮੈਂ ਸਰਕਾਰ ਤੋਂ ਮੰਗ ਕਰਦੀ ਹਾਂ ਵੀ ਮੇਰੇ ਬੱਚੇ ਵੀ ਛੇਤੀ ਛੇਤੀ ਆਪਣੇ ਪਰਿਵਾਰ 'ਚ ਆਸਟ੍ਰੇਲੀਆ ਪਹੁੰਚ ਜਾਣ ਜੀ, ਅਤੇ ਬੱਚੇ ਦੀ ਡਿਲੀਵਰੀ ਵੀ ਉੱਧਰ ਹੋਵੇ, ਤਾਂ ਕਰਕੇ ਜੀ ਮੈਂ ਇਹੀ ਮੰਗ ਕਰਦੀ ਹਾਂ। ਅਤੇ ਦੋਹਤਾ ਮੇਰਾ ਬਿਮਾਰ ਹੋਇਆ ਪਿਆ, ਉਹ ਜੀ ਨਹੀਂ ਲਾ ਰਿਹਾ ਆਪਦੇ ਪਾਪਾ ਬਿਨਾਂ। ਸਵੇਰਾ ਟਾਈਮਸ ਲਈ ਬਰਨਾਲਾ ਤੋਂ ਹਿਮਾਂਸ਼ੂ ਦੂਆ ਦੀ ਰਿਪੋਰਟ। ਜਿੱਥੇ ਪੂਰੇ ਪੰਜਾਬ 'ਚ ਕਰਫਿਊ ਲੱਗਾ ਹੋਇਆ ਹੈ, ਉੱਥੇ ਹੀ ਜਲੰਧਰ 'ਚ ਆਮ ਲੋਕਾਂ ਵੱਲੋਂ ਕਰਫਿਊ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਤੇ ਦੁਕਾਨਦਾਰਾਂ ਵੱਲੋਂ ਵੀ ਕਰਫਿਊ ਪਾਸ ਦੀ ਆੜ ਵਿੱਚ ਦੁਕਾਨਾਂ ਖੋਲੀਆਂ ਜਾ ਰਹੀਆਂ ਨੇ ਜਿਨ੍ਹਾਂ ਨੂੰ ਪੁਲਿਸ ਨੇ ਆ ਕੇ ਬੰਦ ਕਰਵਾਇਆ। ਇਸ ਵਕਤ ਲੋੜ ਹੈ ਲੋਕਾਂ ਨੂੰ ਸਮਝਣ ਦੀ, ਘਰਾਂ 'ਚ ਬੰਦ ਰਹਿਣ ਦੀ, ਤਾਂ ਕਿ ਕਰੋਨਾ ਵਰਗੀ ਬਿਮਾਰੀ ਤੋਂ ਆਪਣਾ ਤੇ ਦੂਜਿਆਂ ਦਾ ਬਚਾਅ ਕੀਤਾ ਜਾ ਸਕੇ। ਕੋਰੋਨਾ ਵਾਇਰਸ ਦੇ ਚੱਲਦੇ ਜਿੱਥੇ ਪੂਰੇ ਭਾਰਤ 'ਚ ਕਰਫਿਊ ਲੱਗਾ ਹੋਇਆ ਹੈ, ਉੱਥੇ ਪੰਜਾਬ 'ਚ ਵੀ ਕਰਫਿਊ ਹੈ, ਪਰ ਜਲੰਧਰ 'ਚ ਕਰਫਿਊ ਨਾਂ ਦੀ ਕੋਈ ਚੀਜ਼ ਨਜ਼ਰ ਹੀ ਨਹੀਂ ਆਉਂਦੀ। ਦਰਅਸਲ ਸੋਡਲ ਚੌਂਕ 'ਚ ਕਾਨੂੰਨ ਦੀਆਂ ਧੱਜੀਆਂ ਸਰੇਆਮ ਉੱਡਦੀਆਂ ਦਿਖਾਈ ਦਿੱਤੀਆਂ, ਜਿੱਥੇ ਲੋਕਾਂ ਨੇ ਆਪਣੀਆਂ ਦੁਕਾਨਾਂ ਖੋਲੀਆਂ ਸੀ। ਸੋਡਲ ਚੌਂਕ 'ਚ ਸਬਜ਼ੀ ਦੀ ਦੁਕਾਨ ਅਤੇ ਭਾਂਡਿਆਂ ਦੀ ਦੁਕਾਨ ਅਤੇ ਹੋਰ ਵੀ ਕਈ ਦੁਕਾਨਾਂ ਖੁੱਲੀਆਂ ਸੀ। ਪ੍ਰਸ਼ਾਸਨ ਵੱਲੋਂ ਸਬਜ਼ੀ ਵਾਲਿਆਂ ਨੂੰ ਕਰਫਿਊ ਪਾਸ ਜਾਰੀ ਕੀਤੇ ਗਏ ਨੇ ਤੇ ਲੋਕਾਂ ਦਾ ਕਹਿਣਾ ਹੈ ਕਿ ਦੁਕਾਨਦਾਰ ਕਰਫਿਊ ਪਾਸ ਦੀ ਆੜ 'ਚ ਸਾਰਾ ਦਿਨ ਆਪਣੀਆਂ ਦੁਕਾਨਾਂ ਖੋਲ ਕੇ ਰੱਖਦੇ ਨੇ। ਲੋਕਾਂ ਵੱਲੋਂ ਇਸ ਬਾਰੇ 'ਚ ਪ੍ਰਸ਼ਾਸਨ ਨੂੰ ਕਈ ਵਾਰ ਸ਼ਿਕਾਇਤ ਕੀਤੀ ਗਈ ਹੈ, ਪਰ ਇਸ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋਈ। ਤੁਹਾਨੂੰ ਦੱਸ ਦਈਏ ਕਿ ਸੋਡਲ ਚੌਂਕ ਦੇ ਨਜ਼ਦੀਕ ਥਾਣਾ ਨੰਬਰ 8 ਦਾ ਪੁਲਿਸ ਨਾਕਾ ਲੱਗਦਾ ਹੈ ਤੇ ਕੁਝ ਦੂਰੀ ਤੇ ਹੀ ਇਹ ਦੁਕਾਨਾਂ ਖੁੱਲੀਆਂ ਸੀ। ਜਦੋਂ ਨਾਕੇ ਤੇ ਬੈਠੀ ਪੁਲਿਸ ਨੂੰ ਖੁੱਲੀਆਂ ਦੁਕਾਨਾਂ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਆ ਕੇ ਦੁਕਾਨਾਂ ਬੰਦ ਕਰਵਾਈਆਂ ਤੇ ਲੋਕਾਂ ਨੂੰ ਵਾਰਨਿੰਗ ਵੀ ਦਿੱਤੀ। ਪਰ ਸਵਾਲ ਇਹ ਉੱਠਦਾ ਹੈ ਕਿ ਪੁਲਿਸ ਦੇ ਜਾਣ ਤੋਂ ਬਾਅਦ ਦੁਕਾਨਾਂ ਫੇਰ ਖੁੱਲ ਜਾਂਦੀਆਂ ਨੇ ਤੇ ਲੋਕ ਕਰਫਿਊ ਪਾਸ ਦੀ ਦੁਰਵਰਤੋਂ ਕਰਦੇ ਨਜ਼ਰ ਆ ਰਹੇ ਨੇ। ਦੁੱਧ ਲੈਣਾ ਨਾ ਸਵੇਰੇ ਦੇਖਦਾ, ਇੱਥੇ ਤਾਂ ਕੋਈ ਲੋਕਡਾਊਨ ਜਾਂ ਕਰਫਿਊ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਕੋਈ ਪੁਲਿਸ ਪ੍ਰਸ਼ਾਸਨ ਦਾ ਕੋਈ ਹੈ ਨਹੀਂ। ਕਈ ਵਾਰੀ ਕੰਟਰੋਲ 'ਤੇ ਵੀ ਮੈਸੇਜ ਦਿੱਤਾ, ਕੋਲ ਹੀ ਨਾਕਾ ਲੱਗਾ ਹੋਇਆ, ਪੁਲਿਸ ਕਰਮਚਾਰੀ ਬੈਠੇ ਆ, ਕੋਈ ਸਖਤਾਈ ਨਾਂ ਦੀ ਕੋਈ ਚੀਜ਼ ਹੀ ਨਹੀਂ। ਨਾ ਕੋਈ ਸੋਸ਼ਲ ਡਿਸਟੈਂਸ ਹੈ, ਨਾ ਕੋਈ ਮਾਸਕ ਲਾਇਆ ਲੋਕਾਂ ਨੇ, ਤੁਰੇ ਫਿਰਦੇ ਉੱਦਾਂ ਹੀ। ਅਤੇ ਕੀਤੀ ਜੀ SHO 8 ਨੂੰ ਵੀ ਕੀਤੀ ਜੀ, ਬਸ ਕੋਈ ਭੇਜਦੇ ਹਾਂ ਜੀ। ਇਹ ਤਾਂ ਸਰ ਹੁਣ ਪ੍ਰਸ਼ਾਸਨ ਦੇਖੇ ਜੀ, ਇੱਕ DC ਸਾਹਿਬ ਦੇਖਣ, CP ਸਾਹਿਬ ਦੇਖਣ, ਪਾਸ ਇਹਨਾਂ ਦੇ ਕਰਦੇ ਹਾਂ ਚੈੱਕ। ਮੇਰਾ ਲੱਗਾ ਸੀ ਇੱਥੇ ਨਾਕਾ ਛੋਟਾ ਚੌਂਕ ਦੇ ਵਿੱਚ, ਉਹ ਲੋਕ ਦੱਸਦੇ ਇੱਥੇ ਆਣ ਕੇ ਕਹਿੰਦੇ ਲਾਗੇ ਦੁਕਾਨਾਂ ਖੁੱਲੀਆਂ। ਚਲੋ ਮੈਂ ਕਿਹਾ ਜਾ ਕੇ ਦੇਖ ਦਾਂਗੇ, ਬਾਕੀ ਹੁਣ ਆਏ ਅਸੀਂ ਦੁਕਾਨ 'ਤੇ, ਇਹਨਾਂ ਨੂੰ ਕਿਹਾ ਕਿ ਜਾ ਕੇ ਗਲੀਆਂ ਦੇ ਵਿੱਚ ਤੁਸੀਂ ਵੇਚ ਸਕਦੇ। ਉਹਦੇ ਵਿੱਚ ਆਉਂਦੇ ਆ, ਕਾਫੀ ਪਰਚੇ ਦਿੱਤੇ ਆ, ਜਿਹੜਾ ਬੰਦਾ ਨਹੀਂ ਬੰਦ ਕਰਦਾ ਉਹਦੇ ਪਰਚਾ ਦੇ ਦਈਦਾ, ਜੇ ਤਾਂ ਬੰਦ ਕਰ ਰਿਹਾ ਤਾਂ ਫਿਰ ਥੋੜ੍ਹੀ ਜਾਂਚ ਵੀ ਦੇ ਦੇ। ਹੁਣ ਆਈ ਜਿਹੜਾ ਇੱਕ ਵਾਰੀ ਕਹਿਤਾ, ਜੇ ਦੁਬਾਰਾ ਤੇਜ਼ ਹੋਊਗਾ ਤਾਂ ਫਿਰ ਇਹਨਾਂ 'ਤੇ ਪਰਚਾ ਦੇਵਾਂਗੇ। ਤਾਂ ਆਪਾਂ ਇਹਨਾਂ ਦਾ ਜੇ ਕਹਿ ਰਹੇ ਅਸੀਂ ਹੁਣ ਨਹੀਂ ਅੱਗੇ ਤੋਂ ਕਰਦੇ ਤਾਂ ਠੀਕ ਹੈ, ਜੇ ਦੁਬਾਰਾ ਖੋਲਣਗੇ ਫਿਰ ਪਰਚਾ ਦੇਵਾਂਗੇ। ਸਵੇਰਾ ਟਾਈਮਸ ਲਈ ਜਲੰਧਰ ਤੋਂ ਵਿਨੇ ਸ਼ਰਮਾ ਦੀ ਰਿਪੋਰਟ। ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਮੈਨੂੰ ਰਚਨਾ ਨੂੰ ਦਿਓ ਇਜਾਜ਼ਤ, ਹੋਰ ਵਧੇਰੇ ਜਾਣਕਾਰੀ ਲਈ ਵੇਖਦੇ ਰਹੋ ਦੈਨਿਕ ਸਵੇਰਾ TV।